ਕਰਦੇ ਹਾਂ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਬੈਨੀਪਾਲ ਬੁਟੀਕ 'ਤੇ। ਅੱਜ ਅਸੀਂ ਦੱਸਾਂਗੇ ਕਿ ਪਲਾਜ਼ੋ ਕਿਸ ਤਰ੍ਹਾਂ ਕੱਟਿਆ ਜਾਂਦਾ ਹੈ। ਪਲਾਜ਼ੋ ਦੋ ਤਰ੍ਹਾਂ ਬਣਾਏ ਜਾਂਦੇ ਨੇ, ਲੂਜ਼ ਪਲਾਜ਼ੋ ਅਤੇ ਟਾਈਟ ਪਲਾਜ਼ੋ। ਸਾਡੇ ਕੋਲ ਇਹ 2 ਮੀਟਰ ਕੱਪੜਾ ਹੈ, ਇਹ ਵੱਡੇ ਪੰਨੇ 'ਚ ਕੱਪੜਾ ਹੈ ਜੀ। ਅਸੀਂ ਇਸਦਾ ਦੋਨੋਂ ਪੁੱਠੇ ਪਾਸੇ ਉਲਟ ਵਿਛਾਇਆ ਹੋਇਆ ਜੀ, ਸਿੱਧਾ ਪਾਸਾ ਇੱਧਰ ਹੈ ਜੀ, ਪੁੱਠਾ ਸਾਈਡ ਉੱਪਰ ਰੱਖੀ ਹੋਈ ਹੈ ਜੀ। ਅਸੀਂ ਅੱਜ ਅਸੀਂ ਦੱਸਾਂਗੇ ਕਿ ਟਾਈਟ ਪਲਾਜ਼ੋ ਕਿਸ ਤਰ੍ਹਾਂ ਕੱਟਿਆ ਜਾਂਦਾ ਹੈ ਅਤੇ ਲੂਜ਼ ਪਲਾਜ਼ੋ ਕਿਸ ਪਲਾਜ਼ੋ ਕੱਟਦੇ ਹਾਂ। ਲੂਜ਼ ਪਲਾਜ਼ੋ ਦੀ ਲੰਬਾਈ ਸਾਡੇ ਕੋਲ 35 ਇੰਚ ਤਿਆਰ ਹੈ ਅਤੇ ਇਸਦੀ 12 ਇੰਚ ਮੂਰੀ ਹੈ। ਅਸੀਂ ਕੱਪੜੇ ਨੂੰ ਇਸ ਤਰ੍ਹਾਂ, ਕੱਪੜੇ ਦੀਆਂ 2 ਮੀਟਰ ਕੱਪੜਾ ਜੀ ਸਾਡੇ ਕੋਲ ਪੂਰਾ, ਇਹ ਵੱਡੇ ਪੰਨੇ 'ਚ ਕੱਪੜਾ ਜੀ ਸਾਡੇ ਕੋਲ ਇਹ। ਅਸੀਂ ਇਸਨੂੰ ਇਸ ਤਰ੍ਹਾਂ ਦੁਬਾਰਾ ਫੋਲਡ ਕਰ ਲਿਆ, ਦੁਬਾਰਾ ਮੋੜ ਲਿਆ ਇਸਨੂੰ। ਹਾਂਜੀ, ਅਸੀਂ ਇਹ ਕੱਪੜੇ ਦੀਆਂ ਆਹ 4 ਤਹਿ ਇਸ ਤਰ੍ਹਾਂ ਮੋੜ ਲਈਆਂ ਨੇ, ਇਸ ਤਰ੍ਹਾਂ ਫੋਲਡ ਕਰ ਲਿਆ। ਸਾਡੇ ਕੋਲ 2 ਮੀਟਰ ਕੱਪੜਾ ਸੀ, ਅਸੀਂ ਇੱਕ ਸਾਈਡ ਤੋਂ ਟਾਈਟ ਪਲਾਜ਼ੋ ਲਾਉਣਾ, ਇੱਧਰੋਂ ਅਸੀਂ ਲੂਜ਼ ਪਲਾਜ਼ੋ ਕਟਿੰਗ ਕਰਦੇ ਹਾਂ। ਸਭ ਤੋਂ ਪਹਿਲਾਂ ਹੁਣ ਅਸੀਂ ਕਰਦੇ ਹਾਂ ਲੂਜ਼ ਪਲਾਜ਼ੋ ਦੀ ਕਟਿੰਗ। ਸਭ ਤੋਂ ਪਹਿਲਾਂ ਅਸੀਂ ਇੱਥੇ 2 ਇੰਚ ਇਲਾਸਟਿਕ ਦਾ ਨਿਸ਼ਾਨ ਲਗਾਉਂਦੇ ਹਾਂ, ਇਸ ਤੋਂ ਅੱਗੇ ਲੈਂਦੇ ਹਾਂ ਲੰਬਾਈ ਇਹਦੀ ਕਿੰਨੀ ਹੈ। ਸਾਡੇ ਕੋਲ ਲੰਬਾਈ 35 ਇੰਚ ਤਿਆਰ ਹੈ, ਅਸੀਂ 35 ਇੰਚ 'ਤੇ ਨਿਸ਼ਾਨ ਲਗਾ ਤਾ ਨੀਚੇ। ਹੁਣ ਇਸਦਾ ਫੇਰ ਕਿੰਨਾ ਸਾਡੇ ਕੋਲ, 24 ਇੰਚ ਤਿਆਰ, 24 ਇੰਚ ਦਾ ਅੱਧ 12 ਇੰਚ, ਅਸੀਂ ਇਸਦਾ 12 ਇੰਚ 'ਤੇ ਨਿਸ਼ਾਨ ਲਗਾਉਂਦੇ ਹਾਂ। ਹੁਣ ਇੱਧਰ 12 ਇੰਚ 'ਤੇ ਇਹਨਾਂ ਨੂੰ ਮਿਲਾ ਲੈਂਦੇ ਹਾਂ ਇਕੱਠੇ। ਹੁਣ ਅਸੀਂ ਇਸ ਤੋਂ ਬਾਅਦ ਲਗਾਉਂਦੇ ਹਾਂ ਝੋਲੀ ਦਾ ਨਿਸ਼ਾਨ, ਝੋਲੀ ਦਾ ਨਿਸ਼ਾਨ 12 ਇੰਚ 'ਤੇ ਲਗਾਉਂਦੇ ਹਾਂ ਅਸੀਂ। ਇੱਧਰੋਂ ਇੱਥੇ ਜਿਹੜੇ ਆਪਣੇ ਆਹ ਪੱਟ ਹੁੰਦੇ ਨੇ, ਪੱਟਾਂ ਕੋਲੋਂ ਅਸੀਂ ਰੱਖਣਾ ਜੀ 13 ਸਾਢੇ 13 ਇੰਚ, 13 ਇੰਚ 'ਤੇ ਨਿਸ਼ਾਨ ਲਗਾ ਕੇ 1.5 ਇੰਚ ਅਸੀਂ ਹੋਰ ਅੱਗੇ ਵਧਾਉਂਦੇ ਹਾਂ। ਹੁਣ ਅਸੀਂ ਇੱਧਰੋਂ 12 ਇੰਚ ਦਾ ਨਿਸ਼ਾਨ ਲਗਾ ਕੇ ਜੀ, ਹੁਣ ਇੱਧਰੋਂ ਇੱਥੋਂ ਅਸੀਂ 13.5 ਇੰਚ 'ਤੇ ਲਾਉਂਦੇ ਹਾਂ। 1.5 ਇੰਚ ਆਪਾਂ ਇੱਥੇ ਵੱਧ ਰੱਖੇ, 12-13 ਇੰਚ ਤਾਂ ਅਸੀਂ 13.5 ਦਾ ਅਸੀਂ ਇੱਥੋਂ ਲਾਇਆ ਜੀ, 1.5 ਇੰਚ ਆਪਾਂ ਅੱਗੇ ਵਧਾ ਲਿਆ ਜੀ ਇੱਥੇ। ਹੁਣ ਆਪਾਂ ਇਹਨਾਂ ਦੋਨਾਂ ਨਿਸ਼ਾਨਾਂ ਨੂੰ ਇਕੱਠੇ ਕਰ ਦਿੰਦੇ ਹਾਂ। ਇੱਕ ਇੰਚ ਥੋੜ੍ਹਾ ਜਿਹਾ ਅਸੀਂ ਸਿਲਾਈ ਦਾ ਵੀ ਵੱਧ ਰੱਖਿਆ ਜੀ। ਹੁਣ ਇੱਥੇ ਆਪਾਂ 1 ਇੰਚ ਦੀ ਸ਼ੇਪ ਗਲਾਈ ਦਿੰਦੇ ਹਾਂ, ਝੋਲੀ ਦੀ, ਝੋਲੀ ਵੀ ਕਹਿ ਦਿੰਦੇ ਆਪਾਂ ਇਹਨੂੰ, ਆਸਣ ਵੀ ਕਹਿ ਦਿੰਦੇ ਨੇ। ਝੋਲੀ ਦੀ ਹੁਣ ਸ਼ੇਪ ਦੇ ਦਿੱਤੀ ਹੈ। ਹੁਣ ਅੱਗੇ ਮੂਹਰੇ ਅਸੀਂ ਆਪਣੀ ਮਰਜ਼ੀ ਨਾਲ ਰੱਖਣੀ ਹੁੰਦੀ ਹੈ, ਚਾਹੇ 12 ਇੰਚ ਰੱਖ ਲਓ, ਚਾਹੇ 14, ਜਿੰਨੀ ਵੀ ਤੁਸੀਂ ਤਿਆਰ ਕਰਨੀ ਹੈ, ਜਿਸ ਤਰ੍ਹਾਂ ਵੀ ਤੁਸੀਂ ਉਹ ਰੱਖਣੀ ਹੈ, ਜਿੰਨੀ ਤਿਆਰ ਰੱਖਣੀ ਹੈ ਉੰਨੀ ਤੁਸੀਂ ਰੱਖ ਸਕਦੇ ਹੋ। ਅਸੀਂ 13 ਇੰਚ ਦੀ ਮੂਹਰੀ 'ਤੇ ਨਿਸ਼ਾਨ ਲਾਉਂਦੇ ਹਾਂ ਜੀ, 1 ਇੰਚ ਸਿਲਾਈ ਦਾ, 12 ਇੰਚ ਦੀ ਅਸੀਂ ਮੂਹਰੀ ਤਿਆਰ ਕਰਨੀ ਹੈ ਇਹਦੀ। ਜਿਹੜੀ ਇਹ ਵੱਧ ਘੱਟ ਅਸੀਂ ਕੱਟ ਕੇ ਸਾਰਾ ਸੈੱਟ ਕਰ ਦਾਂਗੇ, ਇਸਨੂੰ ਇਸ ਤਰ੍ਹਾਂ ਮਿਲਾਉਂਦੇ ਹਾਂ ਆਪਸ ਵਿੱਚ। ਇਹ ਆਪਣੀ ਮਰਜ਼ੀ ਨਾਲ ਬਣਾਉਣੀ ਹੁੰਦੀ ਹੈ ਜੀ, ਚਾਹੇ ਇੱਥੋਂ ਇੱਦਾਂ ਰੱਖ ਲਓ, ਜਿਵੇਂ ਮਰਜ਼ੀ, ਇੱਥੋਂ ਝੋਲੀ ਨਾਲ ਸਹੀ ਮਿਲਣੀ ਚਾਹੀਦੀ, ਜਿੰਨੀ ਮਰਜ਼ੀ ਮੂਰੀ ਵੱਡੀ ਕਰ ਸਕਦੇ ਹੋ ਤੁਸੀਂ, ਇਹ ਤੁਸੀਂ ਆਪਣੀ ਮਰਜ਼ੀ ਨਾਲ ਕਰਨੀ ਹੁੰਦੀ ਹੈ ਜੀ। ਅਸੀਂ ਇੱਥੇ ਜੋ ਵੱਧ ਘੱਟ ਕੱਪੜਾ ਉਹਨੂੰ ਸੈੱਟ ਕਰਕੇ ਢਾਈ ਇੰਚ ਅਸੀਂ ਮੋੜਨ ਦਾ ਰੱਖਾਂਗੇ, ਕਿਉਂਕਿ ਜੇ ਆਪਾਂ ਘੱਟ ਰੱਖਦੇ ਹਾਂ ਇੱਥੋਂ ਫੋਲਡ ਕਰਨ ਦਾ ਦੁਬਾਰਾ, ਫਿਰ ਉਹਦੇ ਵਿੱਚ ਵਲ ਪੈ ਜਾਂਦੇ ਨੇ ਇੱਕ ਤਾਂ, ਦੂਸਰੀ ਗੱਲ ਇਹ ਹੈ ਕਿ ਉਹ ਸਿਲਾਈ ਵੇਲੇ ਸੈੱਟ ਨਹੀਂ ਆਉਂਦਾ ਹੈਗਾ ਜਦੋਂ ਆਪਾਂ ਘੱਟ ਰੱਖ ਲੈਂਦੇ ਹਾਂ। ਜੇ ਤੁਸੀਂ ਕੱਪੜਾ ਘੱਟ ਵੀ ਹੈ, ਤੁਸੀਂ ਘੱਟ ਵੀ ਰੱਖ ਸਕਦੇ ਹੋ, ਕੋਈ ਇਹ ਗੱਲ ਨਹੀਂ ਹੈਗੀ, ਪਰ ਐਂ ਵੀ ਉਹ ਥੋੜ੍ਹਾ ਜਿਹਾ ਸਫਾਈ ਆਉਂਦਾ ਬਿਲਕੁਲ। ਇੱਕ ਸਿਲਾਈ ਇੱਧਰੋਂ ਅਸੀਂ ਹੁਣ ਇਹਦੀ ਕਟਿੰਗ ਸ਼ੁਰੂ ਕਰਦੇ ਹਾਂ ਜੀ, ਅਸੀਂ ਨਿਸ਼ਾਨ ਦੇ ਨਾਲ ਨਾਲ ਕਟਿੰਗ ਕਰਦੇ ਜਾਂਦੇ ਹਾਂ।
हाँ जी असी लूज़ प्लाजो की कटिंग कर ली है, इस कोई ज़्यादा बड़ी गल नहीं होंगी। जे तुसी इतों चाहे 14 इंच कट्ठा भी रख सकते हो, 2 इंच लास्टिक का हुंदा है, तो बाकी इतों 12 इंच की चौड़ी हुंदी है अपनी, 14 इंच कट्ठा भी तुसी कट सकते हो। इस हो गई साड़ी लूज़ प्लाजो की कटिंग। हुण असी दसदे हां टाइट प्लाजो की कटिंग। मोड़न दा लाया होया असी इन्हां नाल फोल्ड करना है। तुसी चाहो जिन्नी तुसी लंबाई रखनी चाहते हो तुसी उन्नी रख सकते हो, नीचों घट है कपड़ा घट मोड़न का घट भी रख सकते। टाइट प्लाजो की कटिंग इस तरह होंगी, असं पहला इस तरफ तो दस सके भी इधरों असी लूज़ प्लाजो की कटिंग की, ये जोड़ा कपड़ा बचिया हुआ वो असं टाइट प्लाजो की कटिंग कर रहे हैं। असी कपड़े दिन दो तहें की हुई ने, पुठे सीधे पासे दोनों जोड़े हुए हैं, पुठा पासा उपर है। सब तो पहला असी लाने लास्टिक का निशान 2 इंच के, इस तो बाद असी लैने यदि लंबाई 2 इंच लास्टिक का निशान लगा लिया जी। नीचे असी इसकी लंबाई रखते हैं 36 इंच, 2 इंच नीचे फोल्ड करना रखा हुआ साडा। हुण असी इस लैने जिन्ना यदा फेर है, जिन्ना ये लक को तैयार है उपर लास्टिक जा नाला जो भी पाने आप हिसाब न असी अगे रखते हैं। इसका अगे कमर का फेर 34 इंच है, 34 का अद्ध आप 17 इंच करते हैं, 17 का दोबारा अद्ध तो 8.5 इंच के निशान लगा के 2 इंच 1.5 या 1 इंच होर एक्सट्रा ऐड करते हैं। हुण असी चलते हैं झोली दे, इसकी झोली असी मूरले पीस की 11 इंच रखनी है, 10.5 रखा हुआ जी, 1.5 इंच असी इस होर ऐड करते हैं। हुण असी इनू इस तरह उपरों ये मिला दें, हाँ जी असी 10 इंच इतने रख के 2 इंच होर ऐड कर लिया जी झोली का। असी काट पाने वास्ते असी 1 इंच की इस तरह गलाई दी हुई है इन झोली में, ज़्यादा डूंघाई नहीं देंगे, जो फोल्ड झोली की सिलाई लगाने तो इतने बल पैन लग जाते हैं। हुण असी मूवी दसते हैं भी मूवी असी 7 इंच रखनी है, मूहरी 7 इंच रखनी है जी, 7 इंच की मूहरी रखनी है असी। इस मूहरी चाहे अपनी मर्जी नाल जिनी मर्जी रख लो, पर घट का कोई हल नहीं हुंदा, वध दा हल हो जाता है। इतों थोड़ी जी जदों आप मूहरी की आ काट पाने पजामा है चाहे प्लाजो है चाहे जो भी है, इतों सानू थोड़ा जा सीधा रखना चाहिए जो असी कटिंग करते हैं जी, तो सानू सीधा रखना चाहिए ता जो जो आप सिलाई लगाने ना ना तो उस फिर खिच पैंदी है जो आप सीधा रखते हैं, ना वो फोल्ड करने वेले औखा करता अपन नाल। जे इस नालेदा होर भी कारण है वह फिर उपर चढ़न लग जाती है सिलाई, जिहड़ी ही अपनी सिलाई हुंदी है उपर नूं जाण लग जाती है। असी 4-5 इंच इतों सीधी रखांगे सिलाई जमा। हुण असी इस नूं गुलाई बिन्ने जाने नाल नाल इहदे फट्टी दी मदद नाल। ये तो सी बिल्कुल सीधा रखना, थोड़ी असी नाल नाल इहदे थोड़ी थोड़ी जमा बिल्कुल घट 1 इंच जिन्नी बस जिन्ना आप निशान लगाया गोड्या तक काट लेके जानी है। हम असी झोली को उपरों 2.5 इंच का रखते हैं, 2.5 इंच तो झोली के इतों भी 2.5 इंच के निशान लगाने हैं, तो इतों आके 2 इंच दे क्योंकि असी दूसरा ये पहला लूज़ प्लाजो पजामे की तरह कटिंग की असी, जिम्मे जिस तरह आप पजामा जेंट्स पजामा कटते हैं। असी 2 इंच फोल्ड करने का निशान लगा लिया, टक लगा लिया,
आ थोड़ी थोड़ी असं इधरों उपरों काट पाने बिच असी इलास्टिक पानी है बिल्कुल घट हाँ जी असी दोनों प्लाजे की वीडियो बनाई है ही अज साड़ी वीडियो नू वध तो वध शेयर करो जी लाइक अते कमेंट करके जरूर दस्या करो कि तुहानू साड़ी वीडियो किस तरह लगती है धन्यवाद जी।